ਭਾਜੀ ਆਹ ਦੇਖ ਲਓ ਲੋਕੀ ਹੜਾਂ ਦਾ ਵੀ ਫਾਇਦਾ ਚੱਕੀ ਜਾਂਦੇ ਆ। ਹੁਣ ਕੀ ਹੋ ਗਿਆ? ਇਹ ਭਾਜੀ ਮੇਰਾ ਕਾਲਜ ਦਾ ਆੜੀ ਹੁੰਦਾ ਸੀਗਾ, ਇਹਦੇ 50 ਸਬਸਕ੍ਰਾਈਬਰ ਹੁੰਦੇ YouTube ਤੇ। ਹੁਣ ਭਾਜੀ ਮੈਂ ਜਾ ਕੇ ਹੜਾਂ 'ਚ ਤੁਰਿਆ ਫਿਰਦਾ, ਸਾਰਾ ਵਿਊਜ਼ ਦਾ ਚੱਕਰ ਆ, ਇਹਦੀਆਂ ਵੀਡੀਓ ਵੀ ਟ੍ਰੈਂਡ ਕਰ ਰਹੀਆਂ। ਇਹਨੂੰ ਕੋਈ ਨਹੀਂ ਸੀ ਪੁੱਛਦਾ, ਮੈਨੂੰ ਚੰਗੀ ਤਰ੍ਹਾਂ ਜਾਣਦਾ ਕਿੰਨੇ ਦੀ ਹੈਲਪ ਕਰ ਦਿੰਦੇ। ਪਰ ਇਹ ਹੁਣ ਦੇਖੋ ਛਾਇਆ ਪਿਆ ਇੰਟਰਨੈਟ ਤੇ। ਕਮਾਲ ਹੋ ਗਈ ਯਾਰ ਕਮਲ ਮੇਰੀ ਗੱਲ ਸੁਣ, ਉਹ ਬੰਦਾ ਤੁਹਾਨੂੰ ਜ਼ਿਆਦਾ ਵਿਊਜ਼ ਲੈ ਕੇ ਗਿਆ, ਠੀਕ ਹੈ, ਉਹ ਵਿਊਜ਼ ਲੈਣ ਲਈ ਉੱਥੇ ਪਹੁੰਚ ਗਿਆ ਤੇ ਉੱਥੇ ਜਾ ਕੇ ਲੋਕਾਂ ਦੀ ਹੈਲਪ ਕਰਦਾ ਪਿਆ। ਹੈਲਪ ਤਾਂ ਕਰ ਰਿਹਾ, ਉਹਨੇ ਕੋਈ ਰਾਸ਼ਨ ਪ੍ਰੋਵਾਈਡ ਕਰਵਾਇਆ ਹੋਊਗਾ ਜਾਂ ਫਿਰ ਕੁਝ ਵੀ ਲੈ ਕੇ ਗਿਆ ਹੋਊਗਾ, ਤੇ ਜਿਹੜਾ ਰਾਸ਼ਨ ਆ ਉਹ ਕਿਸੇ ਭੁੱਖੇ ਦੇ ਢਿੱਡ 'ਚ ਗਿਆ ਹੋਊਗਾ। ਜੇ ਉਹਦੀ ਵੀਡੀਓ ਦੇਖ ਕੇ 4 ਬੰਦਿਆਂ ਨੇ ਕੋਈ ਹੈਲਪ ਕੀਤੀ ਹੋਊ, ਡੋਨੇਸ਼ਨ ਦਿੱਤੀ ਹੋਊ, ਤਾਂ ਕਿਸੇ ਲੋੜਵੰਦ ਦਾ ਫਾਇਦਾ ਹੋਇਆ ਹੋਵੇਗਾ। ਨਾਲੇ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੁੰਦੀ ਹੈ ਇਸ ਦਾ ਦੇ ਟਾਈਮ ਤੇ ਇੱਕ ਦੂਜੇ ਦੇ ਨਾਲ ਖੜੇ ਹੋਣਾ। ਉਹ ਖੜਾ ਤਾਂ ਹੋ ਰਿਹਾ ਨਾ ਪੰਜਾਬ ਦੇ ਨਾਲ। ਹੁਣ ਜਿਨ੍ਹਾਂ ਲੋਕਾਂ ਨੇ ਹੜ੍ਹ ਵਿੱਚ ਆਪਣਾ ਸਾਰਾ ਕੁਝ ਗਵਾ ਦਿੱਤਾ, ਘਰ-ਬਾਰ ਵੀ ਉਜੜ ਗਏ, ਜਦੋਂ ਕੋਈ ਉਹਨਾਂ ਦੀ ਮਦਦ ਲਈ ਜਾਂਦਾ ਤਾਂ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਕਿੰਨਾ ਹੌਸਲਾ ਮਿਲਦਾ ਹੋਊਗਾ। ਦੇਖ ਯਾਰ, ਮੈਂ ਇੱਕ ਗੱਲ ਕਹਾਂਗਾ ਕਿ ਆਪਾਂ ਕਿੱਦਾਂ ਹੁਣ ਇੰਟਰਨੈਟ ਤੇ ਦੇਖਦੇ ਪਏ ਆ ਕਿ ਕਿੱਦਾਂ ਪੂਰੀ ਦੁਨੀਆ ਪੰਜਾਬ ਦੀ ਤਾਰੀਫਾਂ ਕਰਦੀ ਪਈ ਆ, ਕਿ ਕਿੱਦਾਂ ਪੰਜਾਬ ਲਈ ਖੜਾ ਹੋਇਆ ਆ, ਕਿੱਦਾਂ ਪੰਜਾਬੀ ਇੱਕ ਦੂਜੇ ਦੀ ਹੈਲਪ ਕਰਦੇ ਪਏ ਆ, ਕਿੱਦਾਂ ਇੱਕ ਦੂਜੇ ਨੂੰ ਮਦਦ ਕਰਦੇ ਪਏ ਆ। ਤੇ ਉੱਥੇ ਦੂਜੇ ਪਾਸੇ ਅਸੀਂ ਪੰਜਾਬੀ ਆ ਜਿਹੜੇ ਖੁਦ ਨੂੰ ਭੰਡਣ ਤੇ ਲੱਗੇ ਹੋਏ ਆ। ਦੇਖ ਕਮਲ, ਇਹ ਟਾਈਮ ਇੱਕ ਦੂਜੇ ਨੂੰ ਜੱਜ ਕਰਨ ਦਾ ਨਹੀਂ ਹੈ, ਸਗੋਂ ਲੋੜ ਹੈ ਇੱਕ ਦੂਜੇ ਦੇ ਨਾਲ ਖੜੇ ਹੋਣ ਦੀ।